मध्य प्रदेश के शिवराज युगदंत मोहन यादव होंगे नवे मुख्यमंत्री। विधायक दल की मीटिंग दे विच नाम दे उत्ते लगी मोहर। उज्जैन साउथ तो विधायक ने मोहन यादव। इंडिया गठजोड़ की अगली मीटिंग तो पहले आम आदमी पार्टी ने रखी मंग, पहल के आधार के उत्ते होवे सीटां की वंड। संदीप पाठक बोले सही वक्त के उत्ते लए फैसलों ते ही मिलणगे वधिया नतीजे। जम्मू कश्मीर तो आर्टिकल 370 हटाने का फैसला बरकरार। चीफ जस्टिस ऑफ इंडिया बोले जम्मू कश्मीर भारत का अनिखड़वा अंग। इलेक्शन कमिशन 30 सितंबर 2024 तक चोणां करवाउण दे वी आदेश। प्रधानमंत्री मोदी ने 370 ते सुप्रीम कोर्ट के फैसले का किया स्वागत। कहा सुप्रीम कोर्ट का इतिहासिक फैसला है उम्मीद की किरण। जम्मू कश्मीर ते लद्दाख के लोगों के सुपने पूरा करन दे लई सरकार है वचनबद्ध। केंद्र दा पंजाब सरकार नूं स्पैशल पैकेज देने तो इनकार। 1837 करोड़ रुपए का पैकेज देने तो कीती ना। चिट्ठी लिख के कहा केंद्री स्पॉन्सर्ड स्कीमां दे लई ब्रांडिंग नियमों की नहीं हो रही पालना। राज्यसभा दे विच आम आदमी पार्टी ने चुकिया पंजाब दे फंडां दा मसला। डॉक्टर संदीप पाठक बोले केंद्र ने जानबूझ के रोके पंजाब दे फंड, तां सेहत मंत्री मनसुख मांडविया दा जवाब, नियमों की उलंघना करन ते नहीं दिता जा सकदा फंड। कांग्रेस के एमपी रमजीत बिट्टू ने पार्लीमेंट दे विच चुकिया अतवादी गुरपतवंत सिंह पन्नू दा मामला। कहा विदेश तो साड़ी पार्लीमेंट ते एयरलाइंस नूं उड़ाउण दीआं दे रहा धमकियां, पर अमरीका मंग रहा है सबूत। केंद्र सरकार तो पन्नू के खिलाफ सख्त कार्रवाई करन दी मंग। सत श्री अकाल, स्वागत है, गौरव शुक्ला मैं हाँ तुहाडे नाल। जदों करीब 18 साढ़े 18 साल सूबे दे उत्ते मुख्यमंत्री दी कुर्सी ते विराजमान रहण तो बाद पार्टी दोबारा मुख्यमंत्री वाला मौका ना दवे, फिर फर्क तब पैंदा है। अज शुरुआत करन जा रहे हैं मध्य प्रदेश तो एक वड्डी खबर है। मध्य प्रदेश दे विच शिवराज युग दा अंत हो गया है। मोहन यादव मध्य प्रदेश दे नवे मुख्यमंत्री होणगे। विधायक दल दी बैठक दे विच नाम दे उत्ते मोहर लग रही है और राजेंद्र शुक्ला ते जगदीश देवड़ा डिप्टी सीएम होंगे। उज्जैन साउथ तो विधायक ने मोहन यादव। शिवराज सरकार दे विच रह चुके ने हायर एजुकेशन मंत्री। नरेंद्र सिंह तोमर विधानसभा दे स्पीकर बनाए जाणगे। तो यह वड्डी खबर है क्योंकि एक पासे जबरदस्त जित हासिल करन दे विच भारतीय जनता पार्टी कामयाब हुई मध्य प्रदेश दे विच, और लगातार है कि उत्थे जित हासिल की गई होवे, और लगातार शिवराज सिंह चौहान उत्थे मुख्यमंत्री की कुर्सी संभालते आ रहे थे। मौजूदा समय दे विच भी एक बार तो तय लग रहा है कि शिवराज सिंह चौहान नूं ही मौका दिता जाएगा ते कुर्सी दे उत्ते उही बैठणगे, पर बीजेपी दे वल्लों इह फैसला लिया गया। विधायक दल की बैठक दे विच जिहड़ा फैसला होया उह फैसला होया मोहन यादव दे पक्ष दे विच, यानी कि शिवराज सिंह चौहान नूं मुख्यमंत्री वाली कुर्सी ते बैठण दा हुण मौका फिलहाल तां नहीं मिलेगा। इस नूं शिवराज सिंह चौहान युग दा अंत मध्य प्रदेश दे विच कहा जा रहा है। मोहन यादव हुण मध्य प्रदेश दे नवे मुख्यमंत्री होणगे। विधायक दल की मीटिंग दे विच नाम दे उत्ते मोहर लगी है और दो डिप्टी सीएम वाला फॉर्मूला छत्तीसगढ़ की तरह इतने भी लागू किया जा रहा है मध्य प्रदेश दे विच, और मध्य प्रदेश दे विच दो डिप्टी सीएम भी बनाए जाणगे। एक नाम है राजेंद्र शुक्ला का, दूजा नाम है जगदीश देवड़ा का, जिन्होंने डिप्टी सीएम का अहुदा दिता जाएगा। गल मुख्यमंत्री के अहुदे का जिक्र करिए तो मोहन यादव मध्य प्रदेश के नवे मुख्यमंत्री बनन जा रहे हैं। विधायक दल की बैठक के फैसला हो गया, उस तो बाद फुलों के गुलदस्ते दे के उन्हों का उत्थे सन्मान किया गया। केंद्र दे विच मंत्री रहे नरेंद्र सिंह तोमर भी इस रेस दे विच शामिल दसे जा रहे थे, पर नरेंद्र सिंह तोमर इस रेस तो बाहर हो गए। हालांकि उन्होंने हुण स्पीकर जरूर बनाया जाएगा मध्य प्रदेश की विधानसभा का। और गल करिए मोहन यादव की, तो मंत्री का अहुदा पहले संभाल चुके हैं और मोहन यादव हुण मुख्यमंत्री का अहुदा संभालणगे, और शिवराज सरकार दे विच मोहन यादव नूं सिक्ख्या मंत्री दा अहुदा दिता गया सी, यानी कि सिक्ख्या मंत्री दे वजो उह सेवावां निभा चुके ने। काबले गौर भी है कि बीएससी एलएलबी एमए एमबीए पीएचडी उन्हां दे वल्लों कीती गई है। तो एक बहुत पढ़े लिखे मध्य प्रदेश नूं मुख्यमंत्री मिलण जा रहे ने मोहन यादव दे रूप दे विच, डॉक्टर मोहन यादव दे रूप दे विच। बीएससी एलएलबी एमए एमबीए पीएचडी उन्हां दे वल्लों कीती गई है। और काबले गौर भी है कि एबीवीपी दे जरिए अखिल भारतीय विकास परिषद दे जरिए स्टूडेंट यूनियन तो उन्होंने सियासी करियर की शुरुआत की। बीजेपी का ही विंग एबीवीपी नूं कहा जाता है। इन्हां दा सियासी करियर दे विच सन 1982 च जिहड़ा माधव विज्ञान
यूनिवर्सिटी विद्यार्थी संघ के सह सकत्तर रहे, पूरा करियर भी असं तुहानू उन्हां दा दस्सांगे। काबिले गौर है कि संघ के नाल भी जुड़े रहे हैं और हुण मुख्यमंत्री की कुर्सी तक पहुँचने दे विच कामयाब होए ने। 1984 प्रधान रहे यूनिवर्सिटी दे विच और उज्जैन के नगर मंत्री 1986 विभाग मुखी रहे और उस तो बाद उन्होंने जिहड़ी सूबे की सियासत है उसका भी रुख किया और सूबे की सियासत का रुख करते हुए 2013 विधायक बन गए, 14वीं विधानसभा के मैंबर चुने गए सन 2013। उस तो बाद 2018 दूजी बार चोण जित के विधानसभा के पहुंचे तो फिर 2018 जदों शिवराज सिंह चौहान की सरकार दोबारा बनी करीब एक डेढ़ साल बाद तां फिर उन्हां नूं उच्च सिक्ख्या मंत्री दा मौका दिता गया, यानी कि कैबिनेट दे विच थां दित्ती गई, शिवराज सिंह कैबिनेट दे विच उन्हां नूं थां दित्ती गई और उस तो बाद हुण मुख्यमंत्री दी कुर्सी संभालण जा रहे ने। बहुत सारे दावेदार उत्थे नजर आ रहे ने, तस्वीरां दे विच तुहानूं जिहड़े मध्य प्रदेश दे विच मुख्यमंत्री दी रेस दे विच लाजमी तौर ते बहुत नेड़े नजर आ रहे सी, कैलाश विजय वर्गी हुण नरेंद्र सिंह तोमर हुण शिवराज सिंह चौहान दा तां इक वड्डा नाम लाजमी तौर ते। महाकाल तो बहुत बड़े भक्त थे, महाकाल तो जब यहाँ उज्जैन आते तो महाकाल तो जाना होता ही था उनका भी। हाँ हाँ, अभी सुबह भी महाकाल होकर ही आया। ये इनकी बड़ी बहन है कलावती यादव, ये दीदी आपको बताएं जी कितनी खुशी आपको? खुशी तो है ही, भारतीय जनता पार्टी की बम्पर जीत मिली और पार्टी का आशीर्वाद। क्या आपने कल्पना भी की थी? भगवान महाकाल का आशीर्वाद है, पार्टी का आशीर्वाद है और निश्चित रूप से बहुत खुशी की बात है। उन संघर्ष भी बहुत है, 1984 से सतत काम किया है भारतीय जनता पार्टी का और हम विद्यार्थी परिषद से विद्यार्थी परिषद के कार्यकर्ता के रूप में राष्ट्रीय स्तर तक काम किया है और सतत काम किया है, निश्चित रूप से उसका परिणाम है, बड़ों का आशीर्वाद है, पार्टी का आशीर्वाद है और बाबा महाकाल का आशीर्वाद। उनकी दिनचर्या क्या हुआ करती थी दिन में बाबा महाकाल को? हैं? बाबा महाकाल को लेकर दिनचर्या क्या हुआ करती थी उनकी? बाबा महाकाल को लेकर जब भी उज्जैन में आते थे बाबा महाकाल का आशीर्वाद लेते थे, कल भी बाबा महाकाल का आशीर्वाद लेकर गए हैं यहाँ से। बिल्कुल बाबा महाकाल के और बाबा सभी की, देवी देवताओं की और पार्टी के वरिष्ठों की ये जीत है और पार्टी के कार्यकर्ता के रूप में उनको अपनी जिम्मेदारी, एक जिम्मेदारी दी गई है, ऐसा कोई बहुत बड़ी बात नहीं है। भारतीय जनता पार्टी में सीएम होना भी जोरदार ताली बजाए, मैं आप सबको प्रणाम करता हूँ, आप सबका धन्यवाद अदा करता हूँ, केंद्रीय नेतृत्व का, प्रदेश नेतृत्व का, समूचे मंच का, मेरे जैसे छोटे से कार्यकर्ता को हमारे सभी मित्रों ने मिलकर कर आपके मार्गदर्शन में जो जवाबदारी दी, यद्यपि मैं उस लायक नहीं हूँ लेकिन आज सबका प्रेम, आपका आशीर्वाद, सहयोग मिलेगा तो निश्चित रूप से मैं कोशिश करूंगा। एक बार फिर आप सबका आभार, धन्यवाद। धन्यवाद किया गया मोहन यादव के वालों, जिथे विधायक दल की बैठक हो रही थी उस बैठक के मुख्यमंत्री के नाम का ऐलान कर दिया गया, मोहन यादव ने भी मौका दिता गया। ऑब्जर्वर्स के हरियाणा के मुख्यमंत्री मनोहर लाल खट्टर भी सन, वो भी पहुंचे हुए थे उत्थे और विधायक दल की बैठक के पहले ही ग्यास लगाए जा रहे सन कि तकरीबन तय हो जाएगा और करीब करीब एक घंटा यह मीटिंग चली जिस तय हो गया। हालांकि यह भी पोलीटल पार्टिया के तौर के उत्ते कहा जाता है पोलीटल पार्टिया के लिए कि हाईकमान के वालों सीधे तौर पर नाम फाइनल करके दस दिता जाता है विधायकों, तो फिर विधायक उसके उत्ती मोहर लगा देते हैं या फिर कहिए कि विधायक के सामने उस नाम नू रखा जाता है और फिर उसके उत्ते मोहर लगा दी जाती है। तो वड्डी खबर है, छत्तीसगढ़ का भी नाम ऐलान कर दिया गया है और मध्य प्रदेश का भी नाम ऐलान हो गया। विष्णुदेव सावे जिहड़े ने वह छत्तीसगढ़ के मुख्यमंत्री बन जा रहे हैं। बीजेपी ने 5 दे विचों 3 स्टेटां दे विच जित हासिल की सी, छत्तीसगढ़, मध्य प्रदेश और राजस्थान। छत्तीसगढ़ से मध्य प्रदेश दोवां थावां दे उत्ते मुख्यमंत्री के नाम का ऐलान कर दिया गया। हुण राजस्थान दे विच किस दे हथ मुख्यमंत्री वाली कुर्सी लगती है उसके उत्ते सस्पेंस हुण भी बरकरार है। उत्थे भी बहुत तुसीं कह सकते हो कि रेस के वड्डे दावेदार ने जो मुख्यमंत्री की कुर्सी तक पहुँचना चाहते हैं। उन्होंने एक नाम साबका दो बार मुख्यमंत्री रह चुकी वसुंधरा राजे का भी हैगा है। हालांकि जिस तरीके शिवराज सिंह चौहान को मौका नहीं दिता गया करीब 20 साल तक सत्ता के रहने तो बाद और कोई एंटी इनकंबेंसी का जिक्र नहीं होया और 150+ सीटा बीजेपी जितने के कामयाब रही, तो इस विचाले शिवराज सिंह चौहान को मौका दोबारा नहीं दिता गया बतौर मुख्यमंत्री।
ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਫੈਸਲਾ ਬੀਜੇਪੀ ਦੇ ਵੱਲੋਂ ਲਿਆ ਗਿਆ ਤਾਂ ਉਸ ਨੂੰ ਦੇਖਦੇ ਹੋਏ ਇਹ ਕਿਹਾ ਜਾ ਸਕਦਾ ਹੈ ਕਿ ਰਾਜਸਥਾਨ ਦੇ ਵਿੱਚ ਵੀ ਕੋਈ ਅਜਿਹਾ ਨਾਮ ਸਰਪ੍ਰਾਈਜ਼ਿੰਗ ਨੇਮ ਸਾਹਮਣੇ ਆ ਸਕਦਾ ਹੈ ਜਿਹੜਾ ਕਿ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਬੀਜੇਪੀ ਦੇ ਵੱਲੋਂ ਐਲਾਨ ਦਿੱਤਾ ਜਾਵੇ ਮੁੱਖ ਮੰਤਰੀ ਦੀ ਕੁਰਸੀ ਦੇ ਲਈ। ਤਾਂ ਹੁਣ ਛੱਤੀਸਗੜ੍ਹ ਤੇ ਮੱਧ ਪ੍ਰਦੇਸ਼ ਤੋਂ ਬਾਅਦ ਲਾਜ਼ਮੀ ਤੌਰ ਤੇ ਰਾਜਸਥਾਨ ਦੇ ਉੱਤੇ ਨਜ਼ਰਾਂ ਹੋਣਗੀਆਂ ਕਿ ਰਾਜਸਥਾਨ ਦੇ ਵਿੱਚ ਮੁੱਖ ਮੰਤਰੀ ਬਣਦਾ ਕੌਣ ਹੈ। ਕਾਬਲ ਗੌਰ ਹੈ ਕਿ 3 ਤਰੀਕ ਨੂੰ ਨਤੀਜੇ ਆਏ ਨੇ ਜਿਸ ਦੇ ਵਿੱਚ ਜਨਤਾ ਪਾਰਟੀ ਜੋ ਕਰਤੀ ਹੈ ਉਹ ਐਸੇ ਕੰਮ ਕਰਤੀ ਹੈ ਜੋ ਇੱਕ ਆਮ ਕਾਰਜਕਰਤਾ ਕੇ ਲਈ ਜੋ ਅੰਤਿਮ ਛੋਰ ਤੱਕ ਫਾਇਦਾ ਮਿਲਤਾ ਹੈ ਉਹ ਅੱਜ ਦੇਖਣ ਕੋ ਮਿਲਾ ਹੈ। ਤਾਂ ਬੀਜੇਪੀ ਦੇ ਲਈ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਬੀਜੇਪੀ ਜਦੋਂ ਨਾਮ ਦੇ ਅਨਾਊਂਸ ਕਰਦੀ ਹੈ ਤਾਂ ਬਹੁਤ ਸਾਰੇ ਜਿਹੜੇ ਰੇਸ ਦੇ ਵਿੱਚ ਨਾਮ ਹੁੰਦੇ ਨੇ ਉਹਨਾਂ ਤੋਂ ਬਿਲਕੁਲ ਕੋਈ ਵੱਖਰਾ ਨਾਮ ਅੱਗੇ ਲਿਆ ਕੇ ਰੱਖ ਦਿੱਤਾ ਜਾਂਦਾ ਹੈ ਜਿਨ੍ਹਾਂ ਨੂੰ ਮੌਕਾ ਦੇ ਦਿੱਤਾ ਜਾਂਦਾ ਹੈ। ਤਾਂ ਸਰਪ੍ਰਾਈਜ਼ਿੰਗਲੀ ਹੁਣ ਮੋਹਨ ਯਾਦਵ ਦੀ ਚਰਚਾ ਜਾਂ ਕਹੀਏ ਕਿ ਮੋਹਨ ਯਾਦਵ ਦੀ ਹੁਣ ਤੱਕ ਕੋਈ ਬਹੁਤ ਵੱਡੀ ਚਰਚਾ ਬਤੌਰ ਮੁੱਖ ਮੰਤਰੀ ਦੀ ਦਾਅਵੇਦਾਰੀ ਦੇ ਤੌਰ ਦੇ ਉੱਤੇ ਨਹੀਂ ਸੀ ਪਰ ਮੋਹਨ ਯਾਦਵ ਨੂੰ ਮੌਕਾ ਜ਼ਰੂਰ ਦਿੱਤਾ ਜਾ ਰਿਹਾ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਸੰਘ ਦੇ ਨਾਲ ਉਹਨਾਂ ਦੀ ਇੱਕ ਬੈਕਗ੍ਰਾਉਂਡ ਜ਼ਰੂਰ ਜੁੜੀ ਹੋਈ ਹੈ ਇਸ ਕਰਕੇ ਵੀ ਮੌਕਾ ਮਿਲਦਾ ਹੈ ਜਿਵੇਂ ਹਰਿਆਣਾ ਦੇ ਵਿੱਚ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਮਨੋਹਰ ਲਾਲ ਖੱਟਰ ਉੱਥੇ ਓਬਜ਼ਰਵਰ ਦੇ ਤੌਰ ਦੇ ਉੱਤੇ ਹਰਿਆਣਾ ਦੇ ਸੀਐਮ ਗਏ ਹੋਏ ਨੇ। ਤਾਂ ਕਰੀਬ ਕਰੀਬ 10 ਸਾਲ ਪਹਿਲਾਂ ਜਦੋਂ ਮਨੋਹਰ ਲਾਲ ਖੱਟਰ ਦੇ ਨਾਮ ਦਾ ਅਨਾਊਂਸਮੈਂਟ ਹੋਇਆ ਉਸ ਸਮੇਂ ਉਹ ਵੀ ਸਰਪ੍ਰਾਈਜ਼ਿੰਗ ਸੀ। ਖੈਰ ਬੀਜੇਪੀ ਆਮ ਤੌਰ 'ਤੇ ਆਪਣੇ ਇਹਨਾਂ ਡਿਸੀਜ਼ਨਸ ਦੇ ਲਈ ਜਾਣੀ ਜਾਂਦੀ ਹੈ ਕਿ ਬਿਲਕੁਲ ਨਾਮ ਜਿਹੜੇ ਰੇਸ ਦੇ ਵਿੱਚ ਹੋਣਗੇ ਅਲੱਗ ਰਿਹਾ ਹੋਏਗਾ ਕਿ ਬਸ ਇਹ ਤਾਂ ਪੱਕਾ ਹੀ ਹੈ ਇਹੀ ਬਣਨਗੇ ਇਹਨਾਂ ਨੂੰ ਤਾਂ ਕੋਈ ਹਿਲਾ ਨਹੀਂ ਸਕਦਾ। ਅਤੇ ਫਿਰ ਕੋਈ ਨਾ ਕੋਈ ਅਜਿਹਾ ਨਾਮ ਬਿਲਕੁਲ ਨਿਕਲ ਕੇ ਸਾਹਮਣੇ ਆ ਜਾਂਦਾ ਜੋ ਸਭ ਦੇ ਲਈ ਥੋੜ੍ਹਾ ਜਿਹਾ ਹੈਰਾਨ ਕਰਨ ਵਾਲਾ ਜ਼ਰੂਰ ਹੁੰਦਾ ਹੈ। ਉਜੈਨ ਸਾਊਥ ਤੋਂ ਚੋਣ ਜਿੱਤੇ ਔਰ ਲਗਾਤਾਰ 3 ਵਾਰ ਚੋਣ ਜਿੱਤ ਕੇ ਵਿਧਾਨ ਸਭਾ ਪਹੁੰਚੇ ਨੇ ਮੋਹਨ ਯਾਦਵ ਡਾਕਟਰ ਮੋਹਨ ਯਾਦਵ ਜੋ ਮੌਜੂਦਾ ਸਮੇਂ ਦੇ ਵਿੱਚ ਸ਼ਿਵਰਾਜ ਸਰਕਾਰ ਦੇ ਵਿੱਚ ਜੋ 2018 ਇਨਫੈਕਟ 2020 ਤੋਂ ਲੈ ਕੇ 2023 ਤੱਕ ਰਹੀ ਉਸ ਦੇ ਵਿੱਚ ਉੱਚ ਸਿੱਖਿਆ ਮੰਤਰੀ ਦਾ ਉਹਨਾਂ ਨੂੰ ਅਹੁਦਾ ਦਿੱਤਾ ਗਿਆ ਸੀ ਅਤੇ ਹੁਣ ਉਹਨਾਂ ਦੇ ਕੋਲ ਮੁੱਖ ਮੰਤਰੀ ਵਾਲੀ ਕੁਰਸੀ ਹੋਵੇਗੀ। ਹੁਣ ਕੀ ਬੀਜੇਪੀ ਦੀ ਸਟ੍ਰੈਟਜੀ ਦੇ ਵਿੱਚ ਇਹ ਹੈ ਕਿ ਐਂਟੀ ਇਨਕੰਬੈਂਸੀ ਵਾਲਾ ਜਿਹੜਾ ਪੂਰਾ ਅਗਲੇ 5 ਸਾਲ ਬਾਅਦ ਉਹਨਾਂ ਨੂੰ ਨਾ ਚੱਲਣਾ ਪਵੇ ਸ਼ਿਵਰਾਜ ਸਿੰਘ ਚੌਹਾਨ ਦੇ ਰੂਪ ਦੇ ਵਿੱਚ ਇਸ ਕਰਕੇ ਹੁਣ ਤੋਂ ਹੀ ਉਹ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਜਾਂ ਫਿਰ ਸ਼ਿਵਰਾਜ ਸਿੰਘ ਚੌਹਾਨ ਬਹੁਤ ਵੱਡਾ ਨਾਮ ਦੇਸ਼ ਦੀ ਸਿਆਸਤ ਦੇ ਵਿੱਚ ਵੀ ਬਣਦੇ ਨਜ਼ਰ ਆ ਰਹੇ ਸੀ। ਆਮ ਤੌਰ 'ਤੇ ਇੱਕ ਪੈਟਰਨ ਰਹਿੰਦਾ ਆਪਾਂ ਸਿਆਸਤ ਦਾ ਜ਼ਿਕਰ ਕਰੀਏ ਕਿ ਜਦੋਂ ਕੋਈ ਸਿਆਸੀ ਆਗੂ ਇੱਕ ਸਟੇਟ ਦੇ ਵਿੱਚ ਬੈਕ ਟੂ ਬੈਕ ਕਈ ਵਾਰ ਮੁੱਖ ਮੰਤਰੀ ਤੱਕ ਪਹੁੰਚਣ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਰਹਿੰਦਾ ਤਾਂ ਫਿਰ ਉਸਦੇ ਵੱਲੋਂ ਸੈਂਟਰ ਦਾ ਵੀ ਰੁੱਖ ਕਰ ਲਿਆ ਜਾਂਦਾ ਕਿ ਉਹ ਸੱਤਾ ਜਿਹੜੀ ਦੇਸ਼ ਦੀ ਹੈ ਉਹ ਉਸ ਵਾਲੇ ਪਾਸੇ ਵੀ ਤੁਰ ਪੈਂਦੇ ਨੇ। ਜਿਵੇਂ ਕਿ ਖੁਦ ਪ੍ਰਧਾਨ ਮੰਤਰੀ ਮੌਜੂਦਾ ਸਮੇਂ ਦੇ ਨਰਿੰਦਰ ਮੋਦੀ ਉਹ ਲੰਬੇ ਵੇਲੇ ਤੱਕ ਗੁਜਰਾਤ ਦੇ ਮੁੱਖ ਮੰਤਰੀ ਰਹੇ ਔਰ ਉਸ ਤੋਂ ਬਾਅਦ ਉਹਨਾਂ ਨੇ ਕੇਂਦਰ ਦੀ ਸਿਆਸਤ ਦਾ ਰੁੱਖ ਕੀਤਾ ਅਤੇ ਫਿਰ 2014 ਦੇ ਵਿੱਚ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਰਹੇ ਅਤੇ ਹੁਣ ਕਰੀਬ ਕਰੀਬ 10 ਸਾਲ ਹੋ ਚੱਲੇ ਨੇ ਕਿ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਪਰ ਕੀ ਸ਼ਿਵਰਾਜ ਸਿੰਘ ਚੌਹਾਨ ਨੂੰ ਹੁਣ ਕੇਂਦਰ ਦੀ ਸਿਆਸਤ ਵਾਲੇ ਪਾਸੇ ਬੀਜੇਪੀ ਲੈ ਕੇ ਜਾਏਗੀ ਕਿ 2024 ਦੇ ਇਲੈਕਸ਼ਨ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਚੋਣ ਮੈਦਾਨ ਦੇ ਵਿੱਚ ਲੋਕ ਸਭਾ ਦੀ ਸੀਟ 'ਤੇ ਲੜਦੇ ਹੋਏ ਨਜ਼ਰ ਆ ਸਕਦੇ ਨੇ। ਬੀਜੇਪੀ ਦੇ ਵੱਲੋਂ ਇਹ ਵੀ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਹੈ ਕਿ ਜਿਹੜੇ ਵੱਡੇ ਨਾਮ ਨੇ ਕਿਉਂਕਿ 2024 ਦੇ ਵਿੱਚ ਸੱਤਾ ਦੇ ਵਿੱਚ ਵਾਪਸੀ ਬੀਜੇਪੀ ਦੇ ਲਈ ਇੱਕ ਵੱਡੀ ਚੁਣੌਤੀ ਲਾਜ਼ਮੀ ਤੌਰ 'ਤੇ ਜਦੋਂ ਇੱਕ ਪਾਸੇ ਇੰਡੀਆ ਅਲਾਇੰਸ ਬਣ ਰਿਹਾ ਹੋਵੇ ਔਰ ਦੂਜੇ ਪਾਸੇ 10 ਸਾਲ ਸੱਤਾ ਦੇ ਵਿੱਚ ਰਹਿ ਕੇ ਇੱਕ ਐਂਟੀ ਇਨਕੰਬੈਂਸੀ ਵਾਲਾ ਫੈਕਟਰ ਵੀ ਖੜਾ ਹੋ ਜਾਂਦਾ ਹੈ। ਇਸ ਕਰਕੇ ਜਿਹੜੇ ਵੱਡੇ ਚਿਹਰੇ ਹੁੰਦੇ ਨੇ ਉਹਨਾਂ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਜਿਹੜਾ ਆਪਣਾ ਸੀਟ ਕਾਊਂਟ ਹੈ ਸੀਟ ਨੰਬਰ ਹੈ ਉਸ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਸ਼ਿਵਰਾਜ ਸਿੰਘ ਚੌਹਾਨ ਇੱਕ ਵੱਡਾ ਨਾਮ ਹੈ ਮੌਜੂਦਾ ਸਮੇਂ 'ਚ ਵਿਧਾਨ ਸਭਾ ਚੋਣ ਜਿੱਤੇ ਨੇ 1 ਲੱਖ ਤੋਂ ਜ਼ਿਆਦਾ ਵੋਟਾਂ ਦੇ ਫਰਕ ਦੇ ਨਾਲ ਜੋ ਜਾਣਕਾਰੀ ਸਾਡੇ ਕੋਲ ਤਾਂ ਇਹ ਵੀ ਇੱਕ ਐਂਗਲ ਹੋ ਸਕਦਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਉਤਾਰ ਦਿੱਤਾ ਜਾਵੇ ਸ਼ਿਵਰਾਜ ਸਿੰਘ ਚੌਹਾਨ ਨੂੰ ਔਰ ਉਹੀ ਰਣਨੀਤੀ ਦੇ ਤਹਿਤ ਹੁਣ ਮੁੱਖ ਮੰਤਰੀ ਦੀ ਕੁਰਸੀ ਉਹਨਾਂ ਨੂੰ ਫਿਲਹਾਲ ਨਹੀਂ ਦਿੱਤੀ ਗਈ ਹੈ। ਹੁਣ ਲੋਕ ਸਭਾ ਚੋਣਾਂ ਦੇ ਵਿੱਚ ਪਰਫਾਰਮੈਂਸ ਕਿਵੇਂ ਦੀ ਰਹਿੰਦੀ ਹੈ ਬੀਜੇਪੀ ਦੀ ਸੱਤਾ ਦੇ ਵਿੱਚ ਦੁਬਾਰਾ ਵਾਪਸੀ ਹੁੰਦੀ ਜਾਂ ਨਹੀਂ ਹੁੰਦੀ ਇਹ ਤਾਂ ਚੋਣ ਨਤੀਜੇ ਹੀ 2024 ਦੇ ਦੱਸਣਗੇ ਲੋਕ ਦੱਸਣਗੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ ਪਰ ਇੱਕ ਚੁਣੌਤੀ ਤਾਂ ਇਸ ਸਮੇਂ ਜ਼ਰੂਰ ਬੀਜੇਪੀ ਦੇ ਲਈ ਹੈ। ਪਰ ਅਸੀਂ ਗੱਲ ਕਰੀਏ ਮੱਧ ਪ੍ਰਦੇਸ਼ ਦੀ ਤਾਂ 150 ਤੋਂ ਜ਼ਿਆਦਾ ਸੀਟਾਂ ਜਦੋਂ ਕੋਈ ਪਾਰਟੀ ਜਿੱਤਦੀ ਹੈ 230 ਦੇ ਵਿੱਚੋਂ ਬਿਲਕੁਲ ਕਲੀਅਰ ਫੁੱਲ ਫਲੈਜ ਮੈਜੋਰਟੀ ਦੇ ਨਾਲ ਕੋਈ ਸਰਕਾਰ ਬਣਾਉਂਦਾ ਹੈ ਤਾਂ ਫਿਰ ਜ਼ਿੰਮੇਵਾਰੀਆਂ ਉੱਥੇ ਵੀ ਵੱਧ ਜਾਂਦੀਆਂ ਨੇ। ਜਿਵੇਂ ਪੰਜਾਬ ਦੇ ਵਿੱਚ 92 ਸੀਟਾਂ ਨਾਲ ਆਮ ਆਦਮੀ ਪਾਰਟੀ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੀ ਮੁੱਖ ਮੰਤਰੀ ਭਗਵੰਤ ਮਾਨ ਬਣੇ ਹੋਏ ਨੇ ਤਾਂ ਆਪਣੇ ਆਪ ਦੇ ਵਿੱਚ ਜਿਹੜੀਆਂ ਉਮੀਦਾਂ ਨੇ ਲੋਕਾਂ ਦੀਆਂ ਵੱਧ ਜਾਂਦੀਆਂ ਨੇ ਕਿ ਇੰਨਾ ਵੱਡਾ ਮੈਂਡੇਟ ਜਦੋਂ ਸੂਬੇ ਦੀ ਜਨਤਾ ਦੇ ਦਿੰਦੀ ਹੈ ਤਾਂ ਫਿਰ ਚੁਣੌਤੀਆਂ ਦੀ ਅਤੇ ਉਮੀਦਾਂ ਦੀ ਵੀ ਭਰਮਾਰ ਹੋ ਜਾਂਦੀ ਹੈ ਕਿ ਲੋਕ ਬਹੁਤ ਚੀਜ਼ਾਂ ਸੋਚਦੇ ਨੇ ਕਿ ਕੋਈ ਨਾ ਕੋਈ ਵੱਡਾ ਫੈਸਲਾ ਹੋਏਗਾ ਤਾਂ ਕੁਝ ਉਸ ਤਰੀਕੇ ਨਾਲ ਹੀ ਮੱਧ ਪ੍ਰਦੇਸ਼ ਦੇ ਵਿੱਚ ਲਾਜ਼ਮੀ ਤੌਰ 'ਤੇ ਤੁਸੀਂ ਕਹਿ ਸਕਦੇ ਹੋ ਕਿ ਮੌਜੂਦਾ ਸਰਕਾਰ ਤੋਂ ਜਿਹੜੀ ਨਵੀਂ ਬਣਨ ਜਾ ਰਹੀ ਹੈ ਡਾਕਟਰ ਮੋਹਨ ਯਾਦਵ ਤੋਂ
मध्य प्रदेश की जनता हुण बहुत सारिया उम्मीदां लगा के जरूर बैठी होगी। ਕਿਰ ਕੋਈ ਆਗੂ 2013 ਦੇ ਵਿੱਚ ਵਿਧਾਇਕ ਬਣੇ 2018 ਜਿੱਤ ਕੇ ਮੰਤਰੀ ਬਣੇ ਤੇ 2023 ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਣ 'ਚ ਕਾਮਯਾਬ ਹੋ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੇਂਦਰ ਸਰਕਾਰ ਦੇ ਵੱਲੋਂ ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ 370 ਅਤੇ 35A ਹਟਾਏ ਜਾਣ ਦੇ ਫੈਸਲੇ ਤੇ ਸੁਪਰੀਮ ਮੋਹਰ ਸੁਪਰੀਮ ਕੋਰਟ ਦੇ ਵੱਲੋਂ ਲਗਾ ਦਿੱਤੀ ਗਈ। सुप्रीम कोर्ट के पांच जजों की बेंच ने इस फैसले नूं एक मत दे नाल सही करार दिता। चीफ जस्टिस की अगवाई दे विच इस मामले की सुनवाई कर रही बेंच ने कहा कि सरकार का फैसला संविधान के आधार पर भी सही है और कानून के मुताबिक भी। इस जजमेंट का वेलकम करता हूँ क्योंकि ये जजमेंट भारत की सर्वोच्च न्यायालय द्वारा भारत के सीनियर मोस्ट 5 जजेज द्वारा दिया गया जजमेंट है। और सबसे बड़ी बात यह कि 5 जजों का एक पक्ष का फैसला है, कोई भी जजों में मतभेद नहीं है। 5 के 5 जजों ने कहा है कि केंद्र सरकार का फैसला ठीक है। हालांकि इस मामले सुप्रीम कोर्ट ने केंद्र सरकार को भी यह हिदायत की कि जम्मू कश्मीर को मुड़ तो सूबे का दर्जा दिता जाए, लद्दाख का यूटी का दर्जा बरकरार रखा जाए और 30 सितंबर 2024 तो पहला जम्मू कश्मीर इलेक्शन करवाइया जाए। एक बहुत ही वेलकम जजमेंट है और मुझे उम्मीद बनती है कि इससे वापस कश्मीर में कहीं ना कहीं हालात सामान्य होंगे। जो इलेक्शन कमीशन ऑफ इंडिया को बताया गया कि वो इलेक्शन करवाए, तो इलेक्शन तो चाहते हैं स्टेट के लोग, तो इलेक्शन चाहते हैं, उसमें तो कोई दो राय नहीं है। दस दिए कि सुप्रीम कोर्ट लगातार 16 दिन तक इस मामले से सुनवाई हुई जिस तो बाद हुण फैसला सुनाया गया है। उधर धारा 370 के मसले के उत्ते आए सुप्रीम कोर्ट के फैसले तो बाद दिल्ली तो लैके जम्मू कश्मीर तक हर पासे तो प्रतिक्रम भी सामने आ रहे हैं। जेकर गल जम्मू कश्मीर की करिए तो इतों की सियासत तो दिल्ली के सरकारी दरबारे तक चंगा दखल रखने वाले दो वड्डे चेहरे गुलाम नबी आजाद और करण सिंह इस फैसले के पक्ष और विरोध नजर आए। इससे हमारी स्टेट की इकानमी को बहुत नुकसान होगा, जमीनें महंगी हो जाएंगी, पूरे हिंदुस्तान के लोग जम्मू और श्रीनगर आएंगे। मेरी मोदी जी से भी यही प्रार्थना होगी कि अब वो जल्द से जल्द राज्य का दर्जा दे दें। इस फैसले के आंदे ही प्रतिक्रम भी सोशल मीडिया के उत्ते पहुंच गए। प्रधानमंत्री मोदी और गृहमंत्री अमित शाह तो लैके जम्मू कश्मीर चो नैशनल कॉन्फ्रेंस के आगू उमर अब्दुल्ला ने भी एक्स के उत्ते अपना प्रतिक्रम दिता। प्रधानमंत्री और गृहमंत्री ने इस फैसले को इतिहासिक दसदिया जम्मू कश्मीर च तरक्की नू होर वधाउण वाला दस्या। तो उधर उमर अब्दुल्ला ने एक शेर लिखा, लंबी है गम की शाम मगर शाम ही तो है। कई थावां ते फैसले तो बाद जश्न भी मनाए गए। जी, सुप्रीम कोर्ट ने जो फैसला लिया हम बहुत खुश हैं उससे, क्योंकि आर्टिकल 370 रिवोक होने के बाद यहाँ पे तो है बहुत सी डेवलपमेंट हुई, स्टोन पेल्टिंग बंद हुई, यहाँ पे जो आज आम इंसान भी है वो भी आराम से बैठकर अपना वो जो है कारोबार करता है, तो इसलिए हम बहुत खुश हैं कि आर्टिकल 370 रिवोक हुआ, हम बहुत खुश हैं। रलिया मिलिया प्रतिक्रम इस फैसले तो बाद हर पासे देखने को मिल रही है। ਕਰ ਕਰੀਬ 4 ਸਾਲ ਬਾਅਦ ਇਹ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਦੇ ਦਿੱਤਾ ਗਿਆ ਤੇ ਹੁਣ ਇੱਕ ਚੀਜ਼ ਕਲੀਅਰ ਹੈ ਕਿ 370 ਤਾਂ ਹਟਾ ਦਿੱਤੀ ਗਈ ਹੈ ਤੇ ਦੂਜੀ ਵੀ ਚੀਜ਼ ਕਲੀਅਰ ਨਜ਼ਰ ਆ ਰਹੀ ਹੈ ਕਿ ਅਗਲੇ ਸਾਲ 30 ਸਤੰਬਰ ਤੋਂ ਪਹਿਲਾਂ ਇਲੈਕਸ਼ਨ ਕਰਵਾਉਣੇ ਨੇ ਤੇ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਲੋਕ ਸਭਾ ਚੋਣਾਂ ਦੇ ਨਾਲ ਹੀ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਵਿਧਾਨ ਸਭਾ ਵਾਲੇ ਵੀ ਕਰਵਾਏ ਜਾ ਸਕਦੇ ਨੇ, ਆਸਾਰ ਬਹੁਤ ਲੱਗ ਰਹੇ ਨੇ। ਉਧਰ ਵੱਖ ਵੱਖ ਸਕੀਮਾਂ ਦੇ ਲਈ ਪੰਜਾਬ ਨੂੰ ਕੇਂਦਰੀ ਫੰਡਿੰਗ ਨਾ ਕਿਤੇ ਜਾਣ ਦਾ ਮੁੱਦਾ ਰਾਜ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੈਂਬਰਾਂ ਨੇ ਚੁੱਕਿਆ। ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਦਾਅਵਾ ਕੀਤਾ ਕਿ ਸੂਬਾ ਸਰਕਾਰ ਦੇ RDF ਸਣੇ ਕਈ ਅਜਿਹੇ ਫੰਡ ਨੇ ਜੋ ਕੇਂਦਰ ਦੀ ਸਰਕਾਰ ਦੇ ਵੱਲੋਂ ਰੋਕੇ ਗਏ ਨੇ। ਸੰਦੀਪ ਪਾਠਕ ਨੇ ਦਾਅਵਾ ਕੀਤਾ ਕਿ ਕਈ ਅਜਿਹੇ ਸੂਬੇ ਜਿੱਥੇ ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ ਉੱਥੇ ਕੇਂਦਰ ਦੀ NDA ਸਰਕਾਰ ਦੇ ਵੱਲੋਂ ਫੰਡ ਰਿਲੀਜ਼ ਨਹੀਂ ਕੀਤੇ ਜਾ ਰਹੇ। ਟੋਟਲ ਲਗਭਗ 8,000 ਕਰੋੜ ਪੰਜਾਬ ਦਾ ਪੈਸਾ ਕੇਂਦਰ ਸਰਕਾਰ ਕੇ ਪਾਸ ਅਟਕਾ ਪੜਾ ਹੈ, ਰੋਕਾ ਹੁਆ ਹੈ ਕਿਸੀ ਕਿਸੀ ਕਾਰਨੋਂ ਸੇ। ਮੈਂ ਆਜ आपके माध्यम से केंद्र सरकार से हाथ जोड़ के विनती करता हूं कि सर पंजाब के साथ अन्याय ना हो, पंजाब के अधिकार का पैसा उसे मिलना चाहिए। इस सवाल का जवाब देंदिया केंद्रीय सेहत मंत्री मनसुख मांडविया ने दावा किया कि किसी भी सूबे दे फंड केंद्र दे वल्लों नहीं रोके गए अते हर फंड नूं जिस मंतव दे रिलीज किया जाता है जेकर उस तो वक्त किसी होर थां ते खर्च किया जा रहा होवे तां फंड रिलीज नहीं किए जा सकते।
कोई सरकार ये योजना अपने नाम से करे और हमारी योजना ही ना रहे, जिसको पार्लियामेंट की अनुमति ना हो, जो रूल्स रेगुलेशन में आता ना हो, जिसको कैबिनेट की अप्रूवल ना हो, उसको तो हम कैसे पैसा दे सकते। सेहत मंत्री के इस जवाब तो हालांकि आम आदमी पार्टी के मेंबर संतुष्ट नहीं हुए और हाउस के विच खूब हंगामा होया। उधर राज्यसभा दे विच किसानों की खुदकुशी का मुद्दा भी गुंजिया कि जिस तरीके नाल खुदकुशी के अंकड़े सामने आ रहे। आम आदमी पार्टी के राज्यसभा मैंबर बलबीर सिंह सीचेवाल ने किसानों की खुदकुशी का मामला सदन दे विच चुकिया। देश दे विच रोजाना 114 किसान मजदूर दिहाड़ीदार जिहड़े है वह खुदकुशियां कर रहे हैं। सो किसान अंदोलन दे समय च सरकार ने किसानों दीआं मंगां मन्नीआं सी, जिस कारण वह मंगा हजे तक MSP लागू नहीं हुई। किसानों के विच इस दी बेचैनी आ उह लागू होनी चाहिए है। इस तो इलावा सीचेवाल ने बॉर्डर तो व्यापार का राह खोले जाने की मांग की अते कहा कि जेकर अजिहा हुंदा है तो इसका सब तो ज्यादा फायदा पंजाब के किसानों को होगा। पर असी मंग करते हैं कि वाघा बार्डर जोड़ा है वो बिजनेस वास्ते वो खोलिया जाए, भी जोड़ा है वो बार्डर खुल जाए तो बहुत व्डा जोड़ा है आर्थिक तौर पर खास करके जोड़ा है पंजाब वो लाभ होगा। सीचेवाल ने धारा 370 से सुप्रीम कोर्ट के फैसले को सही दसिया अते कहा कि पहला तो हुण कश्मीर दे विच बहुत फर्क आया। ਤਾਂ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਵੱਖ ਵੱਖ ਮੁੱਦੇ ਗੂੰਜਦੇ ਹੋਏ ਨਜ਼ਰ ਆ ਰਹੇ ਨੇ। ਸਭ ਦੇ ਵਿਚਾਲੇ ਨਜ਼ਰਾਂ 2024 ਦੀਆਂ ਚੋਣਾਂ ਦੇ ਉੱਤੇ ਵੀ ਨੇ। ਇੱਕ ਵੱਡੀ ਖਬਰ ਹੈ ਇੰਡੀਆ ਅਲਾਇੰਸ ਦੇ ਨਾਲ ਜੁੜੀ ਹੋਈ। ਇੰਡੀਆ ਗੱਠਜੋੜ ਦੀ ਬੈਠਕ ਤੋਂ ਪਹਿਲਾਂ ਇੱਕ ਵੱਡਾ ਬਿਆਨ ਆਇਆ। ਇਹ ਬਿਆਨ ਆਇਆ ਆਮ ਆਦਮੀ ਪਾਰਟੀ ਦੇ ਵੱਲੋਂ, ਜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਨੇ ਉਹਨਾਂ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਤੇ ਕਿਹਾ ਕਿ ਸੀਟ ਸ਼ੇਅਰਿੰਗ ਦਾ ਐਲਾਨ ਜਲਦ ਕਰਨਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਟਾਈਮ ਸਿਰ ਲਏ ਗਏ ਫੈਸਲਿਆਂ ਦਾ ਫਾਇਦਾ ਹੁੰਦਾ, ਨਤੀਜਾ ਵਧੀਆ ਆਉਂਦਾ ਹੈ ਤੇ ਜੇ ਗੱਠਜੋੜ ਦੇ ਲੀਡਰ ਉਹ ਸਮਝ ਰਹੇ ਹੋਣਗੇ ਸਾਰਿਆਂ ਨੂੰ ਵੱਡਾ ਦਿਲ ਦਿਖਾਉਣ ਦੀ ਜ਼ਰੂਰਤ ਹੈ। ਹੁਣ ਸਾਨੂੰ ਬੈਠਕ ਦੇ ਲਈ ਰਸਮੀ ਸੱਦਾ ਨਹੀਂ ਆਇਆ ਹੁਣ ਤੱਕ, ਉਹਨਾਂ ਨੇ ਕਿਹਾ ਕਿ ਹੁਣ ਤੱਕ ਸਾਨੂੰ ਕੋਈ ਰਸਮੀ ਸੱਦਾ ਨਹੀਂ ਆਇਆ। ਦਰਅਸਲ 19 ਤਰੀਕ ਨੂੰ 19 ਦਸੰਬਰ ਨੂੰ ਦਿੱਲੀ ਦੇ ਵਿੱਚ ਇੰਡੀਆ ਗੱਠਜੋੜ ਦੀ ਇਹ ਚੌਥੀ ਬੈਠਕ ਜਿਹੜੀ ਅਫੀਸ਼ੀਅਲ ਤੌਰ ਦੇ ਉੱਤੇ ਹੋਣ ਜਾ ਰਹੀ ਹੈ। ਪਟਨਾ, ਬੈਂਗਲੁਰੂ, ਮੁੰਬਈ ਤੋਂ ਬਾਅਦ ਇਹ ਦਿੱਲੀ ਦੇ ਵਿੱਚ ਬੈਠਕ ਹੈ ਔਰ ਇਸ ਬੈਠਕ ਦੇ ਵਿੱਚ ਕੀ ਕੁਝ ਹੁੰਦਾ ਹੈ ਤਾਂ ਸੰਦੀਪ ਪਾਠਕ ਨੂੰ ਜੇਕਰ ਸਮਝਿਆ ਜਾਵੇ। ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨੇ, ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਆ ਉਸ ਦੇ ਵਿੱਚ ਇੱਕ ਵੱਡਾ ਕੱਦ ਰੱਖਦੇ ਨੇ। ਇਸ ਦੇ ਨਾਲ ਪੰਜਾਬ ਤੋਂ ਰਾਜ ਸਭਾ ਮੈਂਬਰ ਵੀ ਨੇ ਤੇ ਉਹਨਾਂ ਦੀ ਸਟੇਟਮੈਂਟ ਇਹ ਹੈ ਕਿ ਸੀਟ ਸ਼ੇਅਰਿੰਗ ਦੇ ਉੱਤੇ ਫੈਸਲਾ ਲਿਆ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਵੀ ਸੀਟ ਸ਼ੇਅਰਿੰਗ ਹੋਏਗੀ, ਕਿ 13 ਸੀਟਾਂ ਦੇ ਉੱਤੇ ਸੀਟ ਸ਼ੇਅਰਿੰਗ ਕਰਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਲੜਨਗੇ। ਇਹ ਸਵਾਲ ਸਭ ਦੇ ਜ਼ਿਹਨ ਦੇ ਵਿੱਚ ਆ। 19 ਤਰੀਕ ਦਾ ਇੰਤਜ਼ਾਰ ਹੈ। जल्द से जल्द होनी चाहिए आपको लगता है, क्योंकि आम आदमी पार्टी भी कहीं ना कहीं जो ज्यादातर पीएच वाले राज्य है, वो दिल्ली हो, पंजाब हो, हरियाणा हो, वहाँ पे आप लोग एक बड़ी भूमिका में है, तो आप लोग की तरफ से कुछ ऐसी तैयारी होगी और आप चाहेंगे कि सीट शेयरिंग जल्द से जल्द फाइनल हो? आई एम श्योर कि जो लीड कर रहे हैं इसको वो इसके बारे में सोच रहे होंगे और वो कर भी रहे होंगे। और कई सारे घटक दलों ने, मीडिया में ही था कि उन्होंने इस पर रिक्वेस्ट किया था कि इसको जल्दी करो, तो निश्चित रूप से इस पर फोकस करना चाहिए, जल्दी करना चाहिए। आप अपनी पढ़ते संगठन का, तो आपको लगता है कि आपके लिए आसानी होगी जल्द से जल्द अगर सीट बंटवारे पे फैसला हो? ये तो बड़ा ऑब्वियस सा बात है कि अगर कोई भी काम अगर टाइम बाउंड तरीके से आप करोगे तो निश्चित रूप से उसमें सफलता के चांसेस बढ़ जाते हैं। तो पर मुझे ये पूरा भरोसा है कि जो इंडिया अलायंस में जो भी लीड कर रहे हैं वो इस मैटर को कॉग्निजेंस इसका लेके टाइम बाउंड तरीके से अपना प्लान बनाए हुए हैं और आने वाले समय में चीजें हो जाएगी अच्छे से। ਹੁਣ ਅੱਗੇ ਵਧਦੇ ਹਾਂ। ਇੱਕ ਵੱਡੀ ਖਬਰ ਆ ਰਹੀ ਹੈ, ਉਸਦਾ ਰੁਖ ਕਰਦੇ ਹਾਂ। ਬਿਕਰਮ ਮਜੀਠੀਆ ਨੂੰ ਸੰਮਨ ਕੀਤਾ ਗਿਆ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਖੁਦ ਦਾਅਵਾ ਕੀਤਾ ਹੈ ਤੇ ਕਿਹਾ ਕਿ ਮੈਨੂੰ ਪੰਜਾਬ ਪੁਲਿਸ ਦੇ ਸੰਮਨ ਆਏ ਨੇ। ਹਾਲਾਂਕਿ ਉਹਨਾਂ ਨੇ ਇਸ ਨੂੰ ਸੰਬੋਧਨ ਕੀਤਾ ਕਿ ਮੈਨੂੰ ਪੰਜਾਬ ਪੁਲਿਸ ਦਾ ਲਵ ਲੈਟਰ ਆਇਆ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਮੈਨੂੰ ਪੁਲਿਸ ਨੇ ਪੇਸ਼ ਹੋਣ ਦੇ ਆਦੇਸ਼ ਦਿੱਤੇ ਨੇ ਤੇ ਇਹ ਵੀ ਕਹਿ ਦਿੱਤਾ ਕਿ ਜੇ ਖੁਦ CM ਭੇਜ ਦੇ ਤਾਂ ਜ਼ਿਆਦਾ ਮਜ਼ਾ ਆਉਂਦਾ। ਬਿਕਰਮ ਮਜੀਠੀਆ ਨੂੰ ਸੰਮਨ, ਅਕਾਲੀ ਆਗੂ ਨੂੰ ਇਹ ਭੇਜੇ ਗਏ ਨੇ ਸੰਮਨ ਔਰ ਇਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ, ਜੋ ਫਿਲਹਾਲ ਸਾਡੇ ਕੋਲ ਜਾਣਕਾਰੀ ਹੈ, ਕਿ ਭੋਲਾ ਡਰੱਗ ਕੇਸ ਦੇ ਵਿੱਚ ਇਹ ਸੰਮਨ ਕੀਤੇ ਗਏ ਨੇ। ਤਾਂ 18 ਤਰੀਕ ਦੇ ਲਈ ਸੰਮਨ ਹੈ, 18 ਤਰੀਕ ਨੂੰ ਪੇਸ਼ ਹੋਣਾ ਹੋਵੇਗਾ। ਬਿਕਰਮ ਮਜੀਠੀਆ ਨੂੰ ਪੁਲਿਸ ਦੇ ਵੱਲੋਂ ਇਹ ਸੰਮਨ ਕੀਤੇ ਗਏ ਨੇ। ਹੁਣ ਬਿਕਰਮ ਮਜੀਠੀਆ ਅੱਗੇ ਪੇਸ਼ ਹੁੰਦੇ ਨੇ, ਨਹੀਂ ਹੁੰਦੇ ਨੇ, ਜਾਂ ਕੀ ਉਹਨਾਂ ਦੇ ਵੱਲੋਂ ਤਰਕ ਦਿੱਤਾ ਜਾਂਦਾ, ਪਰ ਬਿਕਰਮ ਸਿੰਘ ਮਜੀਠੀਆ ਨੇ ਖੁਦ ਜਿਹੜਾ ਇੱਕ ਵੀਡੀਓ ਪੋਸਟ ਕਰਕੇ ਔਰ ਇੱਕ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਵੱਲੋਂ ਉਹਨਾਂ ਨੂੰ ਪੁਲਿਸ ਦੇ ਵੱਲੋਂ ਇੱਕ ਸੰਮਨ ਜਾਰੀ ਕੀਤੇ ਗਏ। ਮੈਨੂੰ
ਉਡੀਕ ਸੀ ਉਹ ਲਵ ਲੈਟਰ ਭਗਵੰਤ ਮਾਨ ਜੀ ਵੱਲੋਂ ਅਸਲ 'ਚ ਉਹਨਾਂ ਵੱਲੋਂ ਨਹੀਂ ਆਈ, ਇਸ ਗੱਲ ਦਾ ਦੁੱਖ ਹੈ। ਮਗਰ ਜਿਹੜੀ ਉਹਨਾਂ ਦੀ ਹੋਮ ਮਿਨਿਸਟਰ ਨੇ, ਉਸ ਸੂਬੇ ਦੇ ਚੀਫ ਮਿਨਿਸਟਰ ਨੇ, ਉਹਨਾਂ ਦੀ ਪੁਲਿਸ ਫੋਰਸ ਵੱਲੋਂ ਮੈਨੂੰ ਇੱਕ ਉਹਨਾਂ ਦੀ ਚਿੱਠੀ ਆਈ ਹੈ ਕਿ ਸਾਡੇ ਦਫ਼ਤਰ 'ਚ ਪੇਸ਼ ਹੋ। ਮਨ ਨੂੰ ਤਸੱਲੀ ਬੜੀ ਹੋਈ ਕਿ ਮਾਨ ਸਾਹਿਬ ਤੇਰੇ ਸੀਨੇ 'ਤੇ ਸੱਟ ਮਾਰਨੀ ਸੀ, ਠਾ ਵੱਜੀ ਹੈ ਜਾ ਕੇ। ਦੁੱਖ ਇਸ ਗੱਲ ਦਾ, ਸਵਾਦ ਤਾਂ ਆਉਂਦਾ ਮਿੱਤਰਾ ਜੇ ਤੂੰ ਕਿਤੇ ਮੈਨੂੰ ਸੱਦਿਆ ਹੁੰਦਾ, ਤੇਰੇ ਨਾਲ ਸਿੱਧੇ ਦੋ ਦੋ ਹੱਥ ਕੀਤੇ ਹੁੰਦੇ, ਤੇਰੀ ਉਹ ਤਸੱਲੀ ਕਰਾ ਕੇ ਮੈਂ ਮੁੜਨੀ ਸੀ ਕਿ ਜੋ ਪੰਜਾਬੀਆਂ ਨੂੰ, ਪੰਜਾਬੀਆਂ ਪੰਜਾਬ ਨਾਲ ਜੋ ਤੂੰ ਧੋਖਾ ਕਰ ਰਿਹਾ, ਸ਼ਾਇਦ ਕਿਤੇ ਤੈਨੂੰ ਅਕਲ ਆ ਜਾਂਦੀ ਕਿ ਨਹੀਂ ਭਾਈ ਮੈਂ ਬਹੁਤ ਵੱਡੀ ਝੂਠ ਅਤੇ ਗੱਪ ਦੀ ਰਾਜਨੀਤੀ ਹਾਂ ਉਹ ਤੋਂ ਬਾਅਦ ਆ। ਤੇ ਸੰਮਨ ਭੇਜੇ ਗਏ ਨੇ ਪੁਲਿਸ ਦੇ ਵੱਲੋਂ, ਤੇ ਸਾਡੇ ਕੋਲ ਇਸ ਸਮੇਂ ਜਾਣਕਾਰੀ ਇਹ ਹੈ ਕਿ ਇਹ ਸੰਮਨ NDPS ਦੇ ਮਾਮਲੇ ਦੇ ਵਿੱਚ ਹੀ ਹੋਏ ਨੇ, ਜੋ NDPS ਦਾ ਕੇਸ 2021 ਦੇ ਵਿੱਚ, ਦਸੰਬਰ 2021 ਦੇ ਵਿੱਚ ਦਰਜ ਕੀਤਾ ਗਿਆ ਸੀ, ਤੇ ਉਸ ਤੋਂ ਬਾਅਦ ਫਰਵਰੀ ਦੇ ਵਿੱਚ ਜਾ ਕੇ ਬਿਕਰ ਮਜੀਠੀਆ ਨੇ ਸਰੈਂਡਰ ਵੀ ਕੀਤਾ ਸੀ। ਸਿੱਧਾ ਰੁਖ ਕਰਦੇ ਵਿਨੇਸ਼ ਕਟਾਰੀਆ ਸਾਡੇ ਨਾਲ ਨੇ, ਸਾਡੇ ਸਹਿਯੋਗੀ ਫੋਨ ਲਾਈਨ ਦੇ ਉੱਤੇ। ਵਿਨੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਜੋ ਬਿਕਰ ਮਜੀਠੀਆ ਨੂੰ ਸੰਮਨ ਹੋਏ ਨੇ, ਕਿਹੜਾ ਕੇਸ ਹੈ ਔਰ ਕੀ ਕੁਝ ਸੰਬੰਧ ਵਿੱਚ ਜ਼ਿਕਰ ਹੈ, ਕੋਈ ਇਨਫੋਰਮੇਸ਼ਨ? ਗੌਰਵ, ਜਿਹੜਾ ਬਿਕਰਮ ਮਜੀਠੀਆ ਨੇ ਕੁਛ ਦੇਰ ਪਹਿਲਾਂ ਦਾਅਵਾ ਕੀਤਾ ਸੀਗਾ ਕਿ ਉਹਨਾਂ ਨੂੰ ਇੱਕ ਲਵ ਲੈਟਰ ਆਇਆ, ਯਾਨੀ ਕਿ ਪੰਜਾਬ ਪੁਲਿਸ ਦਾ ਸੰਮਨ ਆਇਆ, ਉਹਦੀ ਪੁਸ਼ਟੀ ਹੋ ਗਈ ਹੈ। ਸਾਡੇ ਕੋਲ ਐਕਸਕਲੂਸਿਵਲੀ ਸੰਮਨ ਦੀ ਕਾਪੀ ਵੀ ਪਹੁੰਚ ਚੁੱਕੀ ਹੈ, ਤੇ 2021 ਦੇ ਵਿੱਚ ਜਿਹੜਾ NDPS ਦਾ ਮਾਮਲਾ ਦਰਜ ਹੋਇਆ ਸੀ ਗੌਰਵ ਬਿਕਰਮ ਮਜੀਠੀਆ ਦੇ ਖਿਲਾਫ, ਉਸ ਮਾਮਲੇ ਦੇ ਵਿੱਚ ਜਿਹੜੀ SAS ਨਗਰ ਯਾਨੀ ਕਿ ਮੋਹਾਲੀ ਵਿੱਚ ਹੋਇਆ ਸੀਗਾ, ਉਸ ਮਾਮਲੇ ਵਿੱਚ ਜਿਹੜਾ ਹੈ ਸੰਮਨ ਜਾਰੀ ਹੋਇਆ, ਤੇ ਪਟਿਆਲਾ ਵਿੱਚ ਜਿਹੜੇ ਇਹਨਾਂ ਦੇ ਹੈੱਡ ਹੈਗੇ SIT ਦੇ, ਉਹ ਪਟਿਆਲਾ ਵਿੱਚ ਬੈਠਦੇ ਆ, ਤੇ ਬਿਕਰਮ ਮਜੀਠੀਆ ਨੂੰ ਅੰਮ੍ਰਿਤਸਰ ਪੁਲਿਸ ਦੇ ਵਾਇਆ ਹਿਦਾਇਤ ਕੀਤੀ ਗਈ ਹੈ, ਕਿਉਂਕਿ ਮੁੱਖ ਬਿਕਰਮ ਮਜੀਠੀਆ ਜਿਹੜੀ ਰਿਹਾਇਸ਼ ਹੈ ਉਹ ਅੰਮ੍ਰਿਤਸਰ ਜ਼ਿਲ੍ਹੇ 'ਚ ਪੈਂਦੀ ਹੈ। ਅੰਮ੍ਰਿਤਸਰ ਪੁਲਿਸ ਦੇ ਵਾਇਆ ਹਿਦਾਇਤ ਕੀਤੀ ਹੈ ਕਿ 18 ਦਸੰਬਰ ਨੂੰ ਸਵੇਰੇ 11 ਵਜੇ ਬਿਕਰਮ ਮਜੀਠੀਆ ਜਿਹੜਾ SIT ਦੇ ਸਾਹਮਣੇ ਪੇਸ਼ ਹੋਣ ਪਟਿਆਲਾ ਵਿਖੇ, ਯਾਨੀ ਕਿ ਅਗਲੇ ਹਫ਼ਤੇ ਆਪਾਂ ਕਹਿ ਸਕਦੇ ਹਾਂ 18 ਤਰੀਕ ਨੂੰ ਜਿਹੜਾ NDPS ਦਾ ਕੇਸ ਦਰਜ ਹੋਇਆ ਸੀ, ਜਿਹੜਾ ਸੰਨੀ ਸਰਕਾਰ ਵੇਲੇ ਦਰਜ ਹੋਇਆ ਸੀ ਗੌਰਵ, ਉਸ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸੰਮਨ ਜਾਰੀ ਕੀਤਾ ਗਿਆ ਹੈ, ਤੇ 18 ਤਰੀਕ ਨੂੰ ਸਵੇਰੇ 11 ਵਜੇ ਪਟਿਆਲਾ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਹੈ, ਤੇ ਜਿਸਦੀ ਪੁਸ਼ਟੀ ਬਿਕਰਮ ਸਿੰਘ ਮਜੀਠੀਆ ਨੇ ਉਹਦੀ ਬਾਈਟ ਦੇ ਵਿੱਚ ਕਰ ਦਿੱਤੀ ਹੈ ਕਿ ਉਹ ਇਸ ਮਾਮਲੇ ਵਿੱਚ ਪੁਲਿਸ ਦੇ ਸਾਹਮਣੇ ਪੇਸ਼ ਜ਼ਰੂਰ ਹੋਣਗੇ। ਜੀ ਗੌਰਵ, ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਇਹ 2021 ਦੇ ਵਿੱਚ ਜੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਦਸੰਬਰ 2021 ਦੇ ਵਿੱਚ ਇੱਕ ਪਰਚਾ ਦਰਜ ਕੀਤਾ ਜਾਂਦਾ ਹੈ ਬਿਕਰਮ ਮਜੀਠੀਆ ਦੇ ਉੱਤੇ, ਇੱਕ FIR ਹੋਈ ਉਸ ਸਮੇਂ ਸੂਬੇ ਦੇ ਵਿੱਚ ਸਰਕਾਰ ਸੀ ਚਰਨਜੀਤ ਸਿੰਘ ਚੰਨੀ ਦੀ, ਮੁੱਖ ਮੰਤਰੀ ਸਨ ਚਰਨਜੀਤ ਸਿੰਘ ਚੰਨੀ, ਔਰ ਉਸ ਤੋਂ ਬਾਅਦ ਗ੍ਰਿਫਤਾਰੀ ਦੀ ਤਲਵਾਰ ਸੀ ਬਿਕਰਮ ਮਜੀਠੀਆ ਦੇ ਉੱਤੇ, ਤੇ ਫਿਰ ਉਹ ਅਦਾਲਤ ਦਾ ਰੁੱਖ ਕਰਦੇ ਨੇ। ਅਦਾਲਤ ਨੇ ਉਹਨਾਂ ਨੂੰ ਕੁਝ ਸਮਾਂ ਦਿੱਤਾ, ਪੰਜਾਬ ਦੇ ਵਿੱਚ 2022 'ਚ ਵੋਟਾਂ ਪਈਆਂ 20 ਫਰਵਰੀ ਤੋਂ, ਉਸ ਤੋਂ ਬਾਅਦ ਬਿਕਰਮ ਮਜੀਠੀਆ ਦੇ ਵੱਲੋਂ ਜਿਹੜਾ ਉਹਨਾਂ ਨੇ ਸਰੈਂਡਰ ਕਰ ਦਿੱਤਾ ਸੀ, ਫਿਰ ਅਦਾਲਤ ਤੋਂ NDPS ਦੇ ਕੇਸ ਦੇ ਵਿੱਚ ਕੁਝ ਮਹੀਨੇ ਬਾਅਦ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ, ਤੇ ਹੁਣ ਜੋ ਜਾਣਕਾਰੀ ਹੈ ਕਿ ਉਸ ਕੇਸ ਦੇ ਵਿੱਚ ਹੀ ਬਿਕਰਮ ਮਜੀਠੀਆ ਨੂੰ ਜਿਹੜੇ ਇਹ ਸੰਮਨ ਦੁਬਾਰਾ ਕੀਤੇ ਗਏ ਨੇ। ਅਰਸ਼ਦੀਪ ਕਲੇਟ ਸਾਡੇ ਨਾਲ ਜੁੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ। ਕਲੇਟ ਸਾਹਿਬ, ਸੰਮਨ ਹੋਏ ਨੇ, 18 ਤਰੀਕ ਨੂੰ ਸੱਦਿਆ ਗਿਆ ਹੈ, ਜੋ ਜਾਣਕਾਰੀ ਹੈ NDPS ਦਾ ਕੇਸ ਹੈ, ਤੁਹਾਡਾ ਫਸਟ ਰਿਐਕਸ਼ਨ? ਨਹੀਂ ਦੇਖੋ ਗੌਰਵ ਜੀ, ਬੜੀ ਹਾਸੋਹੀਣੀ ਸਥਿਤੀ ਬਣ ਗਈ ਹੈ ਸਰਕਾਰ ਦੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਲਗਾਤਾਰ ਸਰਕਾਰ ਦੇ ਜਿਹੜੀਆਂ ਨਾਕਾਮੀਆਂ ਨੇ ਉਹਨਾਂ ਨੂੰ ਉਜਾਗਰ ਕਰਦੇ ਆ ਰਹੇ ਨੇ, ਔਰ ਹੁਣੀ ਪਿਛਲੇ ਦਿਨੀ ਜਦੋਂ ਮੁੱਖ ਮੰਤਰੀ ਸਾਹਿਬ ਦੀ ਬੇਟੀ ਦਾ ਇੱਕ ਵੀਡੀਓ ਵੀ ਮਜੀਠੀਆ ਸਾਹਿਬ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਸ਼ੇਅਰ ਕੀਤਾ, ਕਿਉਂਕਿ ਮੁੱਖ ਮੰਤਰੀ ਸਾਹਿਬ ਸਭ ਦੇ ਉੱਤੇ ਨਿੱਜੀ ਹਮਲੇ ਲਗਾਤਾਰ ਕਰ ਰਹੇ ਨੇ, ਤੇ ਜ਼ਰੂਰੀ ਸੀ ਮੁੱਖ ਮੰਤਰੀ ਸਾਹਿਬ ਨੂੰ ਦਿਖਾਉਣਾ ਕਿ ਮੁੱਖ ਮੰਤਰੀ ਸਾਹਿਬ ਤੁਹਾਡਾ ਆਪਣਾ ਆਚਰਣ ਕੀ ਹੈ ਤੇ ਤੁਸੀਂ ਆਪਣੇ ਪਰਿਵਾਰ 'ਚ ਕਿੱਦਾਂ ਵਿਚਰਦੇ ਹੋ। ਤੇ ਉਸ ਤੋਂ ਬਾਅਦ ਸਾਨੂੰ ਲਗਾਤਾਰ ਐਕਸਪੈਕਟਿਡ ਸੀ ਕਿ ਹੁਣ ਮੁੱਖ ਮੰਤਰੀ ਸਾਹਿਬ ਨੇ ਆਪਣਾ ਤੰਤਰ ਵਰਤਣਾ, ਆਪਣੀ ਪੁਲਿਸ ਨੂੰ ਵਰਤਣਾ, ਕਿਉਂਕਿ ਜਵਾਬ ਮੁੱਖ ਮੰਤਰੀ ਕੋਲੇ ਉਸ ਗੱਲ ਦਾ ਕੋਈ ਨਹੀਂ ਸੀ। ਸੋ ਅੱਜ ਮੁੱਖ ਮੰਤਰੀ ਦੀ ਬਣਾਈ ਹੋਈ ਇੱਕ SIT, ਪੁਲਿਸ ਦੀ SIT, ਮੁੱਖ ਮੰਤਰੀ ਦੇ DGP ਦੇ ਹੁਕਮਾਂ 'ਤੇ ਸਰਦਾਰ ਬਿਕਰਮ ਮਜੀਠੀਆ ਨੂੰ ਦੁਬਾਰਾ ਉਸੇ ਕੇਸ 'ਚ ਸੰਮਨ ਕੀਤਾ ਜਿਸ 'ਚ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਤਾਂ ਹੁਣ ਤੁਸੀਂ ਦੇਖੋ ਵੀ ਇਹ ਸੰਮਨ ਦੀ ਟਾਈਮਿੰਗ ਦੇਖੋ, ਔਰ ਅੱਜ ਦਿਨ ਦੇ ਵਿੱਚ ਜਿਹੜਾ ਕੇਸ ਪਹਿਲਾਂ ਇਹਨਾਂ ਨੇ ਇੱਕ ਫਰਜ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਜਿਹਦੇ 'ਚ ਭੈਣ ਜੀ ਦਾ ਮਜੀਠੀਆ ਸਾਹਿਬ ਦੇ ਘਰੋਂ ਉਹਨਾਂ ਦਾ ਵੀ ਨਾਮ ਇਹਨਾਂ ਨੇ ਮੀਡੀਆ ਦੇ ਵਿੱਚ ਫਲੋਟ ਕੀਤਾ, ਉਹ ਵੀ ਹਾਈ ਕੋਰਟ ਨੇ ਅੱਜ ਸਟੇਅ ਕਰ ਦਿੱਤਾ। ਸੋ ਫਰਸਟ੍ਰੇਸ਼ਨ ਲਗਾਤਾਰ ਸਰਕਾਰ 'ਚ ਵੱਧਦੀ ਜਾ ਰਹੀ ਹੈ, ਔਰ ਸਰਕਾਰ ਕਿਉਂਕਿ ਤੱਥ ਹੈ ਨਹੀਂ, ਸਰਕਾਰ ਕੋਲ ਹੋਰ ਕੋਈ ਗੱਲਾਂ ਕਰਨ ਨੂੰ ਨਹੀਂ ਹੈਗੀਆਂ, ਸੋ ਹੁਣ ਡੰਡਾ ਤੱਤ ਵਰਤ ਕੇ ਵਿਰੋਧੀਆਂ ਦਾ ਮੂੰਹ ਬੰਦ ਕਰਾਉਣਾ ਚਾਹੁੰਦੀ ਹੈ। ਪਰ ਮੈਂ ਤੁਹਾਡੇ ਪਲੈਟਫਾਰਮ ਰਾਹੀਂ ਮੁੱਖ ਮੰਤਰੀ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸਰਦਾਰ ਬਿਕਰਮ ਸਿੰਘ ਮਜੀਠੀਆ,
ਇਹ ਬਾਦਲ ਸਾਹਿਬ ਇਸ ਪਾਰਟੀ ਦੇ ਪ੍ਰਧਾਨ ਨੇ। ਸੋ ਐਸੀਆਂ ਜਿਹੜੀਆਂ ਸੰਬਲ ਪੋਲੀਟਿਕਸ ਹੈ ਜਾਂ ਮੁੱਖ ਮੰਤਰੀ ਸੋਚਦੇ ਨੇ ਕਿ ਬਾਂਹ ਮਰੋੜ ਕੇ ਸਾਨੂੰ ਚੁੱਪ ਕਰਾ ਲੈਣਗੇ, ਅਸੀਂ ਡਟ ਕੇ ਸਰਕਾਰ ਦਾ ਇਹ ਤੋਂ ਵੱਧ ਕੇ ਵਿਰੋਧ ਕਰਾਂਗੇ। ਜੇ ਮਾੜਾ ਕੰਮ ਕਰੂਗੀ ਸਰਕਾਰ ਤਾਂ ਉਹਨੂੰ ਵਿਰੋਧ ਝੱਲਣਾ ਪਊਗਾ ਔਰ ਅਸੀਂ ਹਟਾਂਗੇ ਨਹੀਂ ਪਿੱਛੇ। ਚਲੋ ਸ਼ੁਕਰੀਆ ਕਲੇਟ ਸਾਹਿਬ, ਧੰਨਵਾਦ ਸਾਡਾ ਜਲੰਧਰ ਇਸ ਪੂਰੀ ਗੱਲਬਾਤ ਦੇ ਲਈ। ਤਾਂ ਇੱਕ ਤਰੀਕੇ ਨਾਲ ਪੋਲੀਟੀਕਲ ਵੈਂਡੇਟੇ ਦੇ ਤੌਰ ਦੇ ਉੱਤੇ ਅਕਾਲੀ ਦਲ ਇਸ ਪੂਰੇ ਮਾਮਲੇ ਦੇ ਵਿੱਚ ਆਪਣਾ ਪ੍ਰਤੀਕਰਮ ਦੇ ਰਿਹਾ ਹੈ। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ, ਜਿਵੇਂ ਵਿਨੇਸ਼ ਵੀ ਜ਼ਿਕਰ ਕਰ ਰਹੇ ਸੀ ਕਿ 18 ਤਰੀਕ ਨੂੰ ਪੇਸ਼ ਹੋਣ ਦੇ ਆਦੇਸ਼ ਦਿੱਤੇ ਗਏ ਨੇ ਔਰ ਵਿਕਰਮ ਮਜੀਠੀਆ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੇਸ਼ ਹੋਇਆ ਜਾਵੇਗਾ। ਐਕਸਕਲੂਸਿਵ ਕਾਪੀ ਉਸ ਸੰਬੰਧੀ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਜੋ ਵਿਕਰਮ ਮਜੀਠੀਆ ਨੂੰ ਸੰਬੰਧ ਕੀਤੇ ਗਏ ਨੇ। ਮੈਂ ਪੜ੍ਹ ਕੇ ਇੱਕ ਵਾਰ ਜ਼ਰੂਰ ਸੁਣਾ ਦਿੰਦਾ, ਇਹ ਜਿਹੜੇ ਆਏ ਨੇ ਇਸ ਦੇ ਵਿੱਚ ਲਿਖਿਆ ਗਿਆ 11/12/2023 ਦੇ ਨਾਮ ਤੋਂ ਹੀ, ਯਾਨੀ ਕਿ 11 ਤਰੀਕ ਅੱਜ ਦੇ ਦਿਨ ਤੇ ਹੀ ਇਹ ਸੰਬੰਧ ਕੀਤੇ ਗਏ ਨੇ। ਅਤੇ ਇਸ ਦੇ ਵਿੱਚ ਲਿਖਿਆ ਗਿਆ ਕਿ ਆਪ ਜੀ ਨੂੰ ਇਸ ਪ੍ਰਵਾਨਾ ਹਜ਼ਾ ਰਾਹੀਂ ਲਿਖਿਆ ਜਾਂਦਾ ਕਿ ਮੁਕੱਦਮਾ ਨੰਬਰ 2 ਮਿਤੀ 20/12/2021 ਅਤੇ ਉਸ ਤੋਂ ਬਾਅਦ NDPS ਐਕਟ ਥਾਣਾ ਪੰਜਾਬ ਸਟੇਟ ਕ੍ਰਾਈਮ ਫੇਸ 4 ਮੋਹਾਲੀ ਦੀ ਤਫਤੀਸ਼ SIT ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇਸ ਲਈ ਮੁੱਖ ਅਫਸਰ ਥਾਣਾ ਸਿਵਲ ਲਾਈਨ ਅੰਮ੍ਰਿਤਸਰ ਨੂੰ ਹਦਾਇਤ ਕੀਤੀ ਜਾਵੇ ਕਿ ਵਿਕਰਮ ਸਿੰਘ ਮਜੀਠੀਆ ਪੁੱਤਰ ਸਤਿਆਜੀਤ ਮਜੀਠੀਆ ਵਾਸੀ ਉਹਨਾਂ ਦਾ ਐਡਰੈਸ ਹੈ ਨੂੰ ਨੋਟ ਕਰਵਾਇਆ ਜਾਵੇ ਕਿ ਉਹ ਚੇਅਰਮੈਨ SIT ਦੇ ਦਫ਼ਤਰ ਰੇਂਜ ਦਫ਼ਤਰ ਪਟਿਆਲਾ ਵਿਖੇ 18 ਤਰੀਕ ਨੂੰ ਸਵੇਰੇ 11 ਵਜੇ ਹਾਜ਼ਰ ਹੋਣ। ਥੋੜ੍ਹੀ ਜਿਹੀ ਜਿਹੜੀ ਪੁਲਿਸ ਦੀ ਲੈਂਗੁਏਜ ਹੁੰਦੀ ਹੈ ਉਸ ਤਰੀਕੇ ਨਾਲ ਲਿਖਿਆ ਗਿਆ। ਅਤੇ ਇਸ ਸੰਬੰਧ ਵਿੱਚ ਕਿਹਾ ਗਿਆ ਕਿ ਵਿਕਰਮ ਮਜੀਠੀਆ ਨੂੰ ਤਲਬ ਕੀਤਾ ਜਾਵੇ SIT ਦੇ ਸਾਹਮਣੇ ਉਹ ਪੇਸ਼ ਹੋਣ 18 ਤਰੀਕ ਨੂੰ 18 ਦਸੰਬਰ ਨੂੰ, ਯਾਨੀ ਕਿ ਅਗਲੇ ਸੋਮਵਾਰ। ਅੱਜ ਇਹ ਸੰਬੰਧ ਜਾਰੀ ਹੋਏ ਨੇ ਔਰ ਅਗਲੇ ਸੋਮਵਾਰ ਪੇਸ਼ ਹੋਣ ਦੇ ਲਈ ਸੱਦਿਆ ਗਿਆ ਹੈ। ਕਾਬਲੇ ਗੌਰ ਹੈ ਕਿ 11 ਵਜੇ ਦਾ ਸਮਾਂ ਦਿੱਤਾ ਗਿਆ, ਜੋ ਸਾਡੇ ਕੋਲ ਜਾਣਕਾਰੀ ਹੈ ਕਿ ਵਿਕਰਮ ਮਜੀਠੀਆ ਉੱਥੇ ਪਹੁੰਚਣਗੇ। ਹਾਲਾਂਕਿ ਥੋੜ੍ਹੀ ਦੇਰ ਦੇ ਵਿੱਚ ਕਲੀਅਰ ਹੋਏਗਾ ਕਿ ਉਹਨਾਂ ਦੇ ਵੱਲੋਂ ਕੀ ਇਸ ਪੂਰੇ ਮਾਮਲੇ ਦੇ ਵਿੱਚ ਪ੍ਰਤੀਕਰਮ ਦਿੱਤਾ ਜਾਂਦਾ, ਪਰ ਅਕਾਲੀ ਦਲ ਦੇ ਜਿਹੜੇ ਆਗੂ ਅਸੀਂ ਜੋੜਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਸਿਆਸਤ ਜਾਂ ਵੈਂਡੇਟਾ ਪੋਲੀਟਿਕਸ, ਬਦਲਾਖੋਰੀ ਦੀ ਸਿਆਸਤ ਜ਼ਰੂਰ ਹੋ ਰਹੀ ਹੈ। ਦੇਖਣਾ ਹੋਵੇਗਾ ਕਿ ਇਸ ਪੂਰੇ ਕੇਸ ਦੇ ਵਿੱਚ ਹੁਣ ਜਾਂਚ ਅੱਗੇ ਵੱਧਦੀ ਕਿਵੇਂ।